वालेकुम अस्सलाम। हाँ जी सुनाओ। आ गया चलो जी ये उठा के आड़ दे हो ना। हाँ जी हाँ उदा कर लेंगे। खाने में फायदा होता है। हाँ जी थोड़ा बहुत हो जाता लेकिन मतलब पूरी दुनिया वेख लेंदी है ना किस तरह पाकिस्तान शीयां बनदियां ने चीज़ां बनदियां पियां ना। तैयार कर दो क्योंकि पाकिस्तान ते इंडिया वाहिद मुल्क है ਜਿਹੜੇ ਇਸ ਤਰ੍ਹਾਂ ਦੀ ਚੀਜ਼ਾਂ ਨਾ ਹੱਥ ਨਾਲ ਬੰਦੀਆਂ ਨੇ ਬਾਕੀ ਸਾਰਾ ਮਸ਼ੀਨ ਨਾਲ ਹੁੰਦਾ ਹਰ ਮੁਲਕ ਵਿੱਚ जी ਇਹ ਕਾਰੀਗਰੀ ਇਹਦੇ ਨਾਲ ਇਹ ਹੀ ਕਾਰੀਗਰੀ ਚੀਜ਼ ਬਣੇ। ਇਹ ਬੜੀ ਕਾਰੀਗਰੀ ਹੈ ਕਾਰੀਗਰੀ ਆਦਮ ਲਈ ਇਹਦੇ ਨਾਲ ਹੀ ਜਿਹੜਾ ਚੀਜ਼ ਹੱਥ ਨਾਲ ਬਣਦੀ हाँ जी। तैयार करते रहो। ਇਹ ਪੂਰੀ ਦੁਨੀਆ ਵੇਖਦੀ ਫਿਰ ਇਹ ਕਿਸ ਤਰ੍ਹਾਂ ਬਣ ਜਾਂਦੀ ਹੈ ਸ਼ਾਇਦ ਮਿੱਟੀ ਦਾ ਭਾਂਡਾ ਬਰਤਨ ਕਿਸ ਤਰ੍ਹਾਂ ਕਿਸ ਤਰ੍ਹਾਂ ਬਣਾ ਬਣ ਰਿਹਾ ਹੈ गोरियां ना भी हुण पियां वे नहीं। ਕਮਾਲ ਹੈ ਨਾ ਫਿਰ ਹਾਂਜੀ कहीं हुण गोरियां ਗੋਰੀਆਂ ਛੱਡ ਕੇ ਕਾਹਦੇ ਵੇਖ ਸਾਹਮਣੇ ਅਸੀਂ ਹੁਣ ਕੀ ਵੇਖਣਾ ਵਿਖਾਣਾ ਸਿੱਧੀਆਂ ਸਾਨੂੰ। नहीं है काम चौड़ा वेखण ਨੂੰ। ਹਾਂ ਕੰਮ ਤਾਂ ਨਾ ਵੇਖਣਾ ਹੀ। ਮੁੰਮਨ ਟੀਵੀ ਤੇ ਬੈਠਿਆ ਮੈਂ ਤਾਂ ਵੇਖੀਦਾ ਨਾ ਫਿਲਮ ਉਹ ਉਹਦੇ ਕੇ ਹੁੰਦੇ ਨੇ ਕੋਈ ਉਹ ਚੱਕਾ ਦੇ ਹਿਸਾਬ ਹੁੰਦਾ ਕੋਈ ਨਹੀਂ ਘੁਮਾਉਂਦੇ ਪੈ ਨਹੀਂ ਕੋਈ ਕਿਵੇਂ ਕਰਦੇ ਪੈ ਨਹੀਂ ਕੋਈ ਕਿਸ ਤਰ੍ਹਾਂ ਕਰਦੇ ਪੈ ਨਹੀਂ ਇਸ ਤਰ੍ਹਾਂ ਹੀ ਆਦਮ